ਕਰੀ ਮਾਫ ਮੇਰੇ ਗੁਨਾਹਾਂ ਨੂੰ, ਮੇਰੇ ਰਾਜ਼ੀ ਰੱਖੀ ਭਰਾਵਾਂ ਨੂੰ, ਕਰੀ ਪੂਰੇ ਸਭ ਦੇ ਚਾਵਾਂ ਨੂੰ, ਬਣਾ ਦੀਆਂ ਫੇਰਾਵਾਂ ਨੂੰ। ਮਿਹਨਤ ਤੋਂ ਕਦੇ ਭੱਜਾਂ ਨਾ, ਯਾਰਾਂ ਨੂੰ ਦਿਲ ਚੋਂ ਕੱਢਾਂ ਨਾ, ਓਏ ਜੜਾ ਕਿਸੇ ਦੀਆਂ ਵੱਡਾਂ ਨਾ, ਓਏ ਅਣਖ ਜੁੜੀ ਰਹੇ ਹੱਡਾਂ ਨਾ। ਬਸ ਇੰਨੀ ਕੁ ਔਕਾਤ ਦਵੀਂ, ਜੱਸੜ ਨੂੰ ਅਕਲ ਸੁਗਾਤ ਦਵੀਂ, ਲਿਖਾਰੀ ਨੂੰ ਜਜ਼ਬਾਤ ਦਵੀਂ, ਲਿਖਾਰੀ ਸਦਾ ਰੱਖੀ ਰਜ਼ਾ ਵਿੱਚ ਰੱਖੀ, ਬਸ ਰਾਜ਼ੀ ਸਭ ਰੱਖੀ ਭਾਵੇਂ ਮੇਰੇ ਵੱਲ ਨੂੰ।